अकाल चैनल नू सब्सक्राइब करो, नवी वीडियोस दी नोटिफिकेशन दे ले बेल आइकन नू क्लिक करना ना भूलना। वाहेगुरु नित बचन उचारे, वाहेगुरु को हृदय तारे, आगे आवत सिंह जो पावे, वाहेगुरु की फतेह बुलावे। अकाल चैनल देख रही सारी संगत नूं स्वरण सिंह वल्लों गुरफतेह प्रवान। वाहेगुरु जी का खालसा, वाहेगुरु जी की फतेह। संगत जी, आप सारयां दा हरमन प्यारा प्रोग्राम ज्ञान दी सांझ लैके मैं हाजिर हाँ। अज इतिहासिक दिहाड़ा है भारतीय इतिहास दे विच। अज दे दिन सिख जरनैलां ने दिल्ली लाल किले नूं फतेह कीता सी। ਇਹ ਉਹ ਲਾਲ ਕਿਲ੍ਹਾ ਆਪ ਜੀ ਦੇਖ ਰਹੇ ਹੋ ਤੁਹਾਡੇ ਬਿਲਕੁਲ ਠੀਕ ਪਿੱਛੇ, ਜਿਹਦੇ ਉੱਤੇ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ ਵਰਗੇ ਮਹਾਨ ਜਰਨੈਲਾਂ ਨੇ ਕੇਸਰੀ ਨਿਸ਼ਾਨ ਝੁਲਾ ਕੇ ਮੁਗਲ ਸਰਕਾਰ ਨੂੰ ਖਤਮ ਕੀਤਾ ਅਤੇ ਇਸ ਦਿੱਲੀ ਨੂੰ ਫਤਿਹ ਕੀਤਾ। ਉਹ ਵੱਖਰੀ ਗੱਲ ਹੈ ਕਿ ਇਹ ਦਿੱਲੀ ਜਿਹੜੀ ਹੈ ਫਤਿਹ ਕਰਨ ਦੇ ਬਾਅਦ ਕੁਝ ਸ਼ਰਤਾਂ ਦੇ ਉਹ ਵਾਪਸ ਦੇ ਦਿੱਤੀ। ਕੀ ਸਨ ਉਹ ਸ਼ਰਤਾਂ? ਦਿੱਲੀ ਫਤਿਹ ਕਰਨ ਦੇ ਬਾਅਦ ਇਹਨਾਂ ਜਰਨੈਲਾਂ ਨੇ ਦਿੱਲੀ ਵਿੱਚ ਕਿਹੜਾ ਮਹਾਨ ਕਾਰਜ ਕੀਤਾ ਔਰ ਇਸ ਦੀ ਕੀ ਪ੍ਰਾਪਤੀ ਅੱਜ ਦੇ ਸੰਦਰਭ ਦੇ ਵਿੱਚ ਉਹਦਾ ਸਾਡੇ ਲਈ ਕੀ ਮਹੱਤਵ ਹੈ? ਇਹਨਾਂ ਸਾਰੀਆਂ ਗੱਲਾਂ ਦੀ ਅਸੀਂ ਕਰਾਂਗੇ ਆਪ ਜੀ ਦੇ ਨਾਲ ਸਾਂਝ ਅੱਜ ਦੇ ਇਸ ਗਿਆਨ ਦੀ ਸਾਂਝ ਪ੍ਰੋਗਰਾਮ ਰਾਹੀਂ। ਅਤੇ ਸਾਡੇ ਦਿੱਲੀ ਸਟੂਡੀਓ ਦੇ ਵਿੱਚ ਸਾਡੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਅੱਜ ਦੀ ਇਸ ਗਿਆਨ ਦੀ ਸਾਂਝ ਦੇ ਵਿੱਚ ਉਚੇਚੇ ਤੌਰ 'ਤੇ ਪਹੁੰਚੇ ਹਨ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਜੋ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਗੁਰਦੁਆਰਾ ਰਕਾਬਗੰਜ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਇਤਿਹਾਸਿਕ ਅਸਥਾਨ 'ਤੇ ਭਾਈ ਸਾਹਿਬ ਜੀ ਗ੍ਰੰਥੀ ਸਾਹਿਬ ਦੀ ਸੇਵਾ ਨਿਭਾ ਰਹੇ ਨੇ। ਭਾਈ ਸਾਹਿਬ ਜੀ, ਅਕਾਲ ਚੈਨਲ ਦੀ ਸਾਰੀ ਟੀਮ ਵੱਲੋਂ ਦਿੱਲੀ ਸਟੂਡੀਓ ਦੇ ਵਿੱਚ ਆਪ ਜੀ ਨੂੰ ਜੀ ਆਉਣ ਆਖਦੇ ਹਾਂ। ਆਓ, ਅਕਾਲ ਚੈਨਲ 'ਤੇ ਦੇਖ ਰਹੇ ਪ੍ਰੋਗਰਾਮ ਸੰਗਤ ਜੋ ਗਿਆਨ ਦੀ ਸਾਂਝ ਪ੍ਰੋਗਰਾਮ ਦੇਖ ਰਹੀ ਹੈ, ਉਹਨਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਆਪ ਜੀ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅਸੀਂ ਹੁਣੇ ਜ਼ਿਕਰ ਕੀਤਾ ਹੈ ਕਿ ਅਸੀਂ ਜਿੱਥੇ ਬੈਠੇ ਹਾਂ ਸਾਡੇ ਬਿਲਕੁਲ ਠੀਕ ਪਿੱਛੇ ਇਹ ਲਾਲ ਕਿਲ੍ਹਾ ਦਿਖ ਰਿਹਾ ਜੀ। ਇਹ ਉਹ ਲਾਲ ਕਿਲ੍ਹਾ ਜਿੱਥੇ ਸਾਡੇ ਸਿੱਖ ਜਰਨੈਲਾਂ ਨੇ ਕੇਸਰੀ ਨਿਸ਼ਾਨ ਚੁਲਾਇਆ ਸੀ। ਬਿਲਕੁਲ, ਇਹ ਦਿੱਲੀ ਦਾ, ਦਿੱਲੀ ਫਤਿਹ ਦਾ ਇਤਿਹਾਸ ਇਹ ਸੰਗਤਾਂ ਦੇ ਨਾਲ ਸਾਂਝਿਆ ਕਰਨ ਦੀ ਕਿਰਪਾਲਤਾ ਕਰੋ ਕਿ ਇਹ ਦਿੱਲੀ ਫਤਿਹ ਦਾ ਇਤਿਹਾਸ ਕੀ ਹੈ। ਜਿੱਦਾਂ ਹੀ 14 ਮਾਰਚ ਦਾ ਦਿਨ ਆਉਂਦਾ, ਸਿੱਖ ਦਾ ਹਿਰਦਾ ਚੌੜਾ ਹੁੰਦਾ ਵੀ ਉਹ ਲਾਲ ਕਿਲ੍ਹਾ ਜਿਹਦੇ ਬਾਰੇ ਆਮ ਇੱਕ ਛੋਟੀ ਜਿਹੀ ਕੌਮ ਸੁਪਨਾ ਵੀ ਨਹੀਂ ਲੈ ਸਕਦੀ ਕਿ ਉਸ ਕਿਲ੍ਹੇ ਦੇ ਉੱਤੇ ਖਾਲਸਾ ਹੀ ਨਿਸ਼ਾਨ ਸਾਹਿਬ ਝੁਲਾਈਏ। ਮੁੱਠੀ ਭਰ ਸਿੰਘਾਂ ਨੇ ਗੁਰੂ ਪਾਤਸ਼ਾਹ ਦੇ ਚਰਨਾਂ ਦੀ ਓਟ ਲੈ ਕੇ, ਟੇਕ ਲੈ ਕੇ, ਸਤਿਗੁਰੂ ਦੀ ਵਿਚਾਰਧਾਰਾ ਲੈ ਕੇ ਇਸੇ ਹੀ ਲਾਲ ਕਿਲ੍ਹੇ ਦੀ ਦਹਿਲੀਜ਼ ਦੇ ਉੱਪਰ ਖੜ੍ਹੇ ਹੋ ਕੇ ਖਾਲਸਾ ਹੀ ਨਿਸ਼ਾਨ ਸਾਹਿਬ ਝੁਲਾਇਆ। ਅੱਜ ਦੀ ਜੋ ਇਤਿਹਾਸ ਵਿੱਚ ਤਰੀਕ ਹੈਗੀ ਹੈ ਦਿੱਲੀ ਫਤਿਹ ਦਿਵਸ ਦੀ, ਉਹ 14 ਮਾਰਚ 1783 ਹੈ। ਅੱਜ ਦੇ ਸਮੇਂ ਮੁਤਾਬਕ ਉਹ ਦਿਨ ਭਾਵੇਂ ਜਿਹੜੇ ਮਰਜ਼ੀ ਤਰੀਕ ਨੂੰ ਫਿਕਸ ਕਰ ਦਿੱਤਾ ਜਾਏ, ਪਰ ਜੋ ਉਸ ਵਕਤ ਸਨ 1783 ਨੂੰ ਸਰਦਾਰ ਬਘੇਲ ਸਿੰਘ ਜੀ ਲਾਲ ਕਿਲ੍ਹੇ ਨੂੰ ਫਤਿਹ ਕਰਦੇ ਨੇ, ਉਸ ਵਕਤ ਦਿੱਲੀ ਫਤਿਹ ਜਿਹੜੀ ਹੈ ਉਹ 14 ਮਾਰਚ ਵਕਤ ਸੀ। 14 ਮਾਰਚ 1783 ਦਾ 1783 ਦੀ ਗੱਲ ਹੈ ਕਿ ਜਿਸ ਵਕਤ ਸਰਦਾਰ ਬਘੇਲ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਬਘੇਲ ਸਿੰਘ ਕਰਕੇ ਬਹੁਤਾ ਇਤਿਹਾਸ ਵਿੱਚ ਜਾਣਿਆ ਜਾਂਦਾ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਇਹ ਤਿੰਨ ਜਰਨੈਲ ਕੌਮ ਦੀ ਏਡੀ ਨਵੇਕਲੇ ਢੰਗ ਨਾਲ ਅਗਵਾਈ ਕਰਦੇ ਨੇ, ਅੱਗੇ ਹੋ ਕੇ ਤੁਰਦੇ ਨੇ। ਟੀਚਾ ਇੱਕੋ ਹੀ ਹੈ ਕਿ ਬਾਬੇ ਨਾਨਕ ਦਾ ਦਿੱਤਾ ਹੋਇਆ ਨਿਰਮਲ ਪੰਥ ਅਤੇ ਉਸ ਖਾਲਸਾ ਪੰਥ ਕਲਗੀਧਰ ਪਾਤਸ਼ਾਹ ਦੇ ਨੂੰ ਦੁਨੀਆ ਦੇ ਤਖਤੇ 'ਤੇ ਵਡਿਆਉਣਾ, ਅਤੇ ਇਹ ਕੋਈ ਛੋਟੀ ਮੋਟੀ ਵਡਿਆਈ ਨਹੀਂ ਸੀ ਕਿ ਇੱਕ ਮੁੱਠੀ ਭਰ ਸਿੱਖ, 30,000 ਦੀ ਇੱਕ ਫੌਜ ਸਿੱਖ ਲੈ ਕੇ ਅਤੇ ਦਿੱਲੀ ਦੇ ਬਾਦਸ਼ਾਹ ਨੂੰ ਆਪਣੇ ਪੈਰਾਂ 'ਤੇ ਝੁਕਾ ਕੇ ਉਹਦੇ ਕੋਲੋਂ ਦਿੱਲੀ ਦਾ ਤਖਤ ਖੋਹ ਕੇ, ਇਕੱਲਾ ਤਖਤ ਖੋਣਾ ਹੀ ਨਹੀਂ, ਤਖਤ ਜੜੋਂ ਪੱਟ ਕੇ ਦਰਬਾਰ ਸਾਹਿਬ ਲੈ ਕੇ ਜਾਣਾ। ਅੱਜ ਵੀ ਜੀ, ਅਤੇ ਇਹ ਇਉਂ ਕਹਿ ਲਈਏ ਕਿ ਸਿੱਖ ਕੌਮ ਦੀ ਸਭ ਤੋਂ ਵੱਡੀ ਬਹਾਦਰੀ ਜਿਹੜੀ ਹੈ ਉਹ ਇਹ ਪਿੱਛੇ ਖੜੋਤਾ ਲਾਲ ਕਿਲ੍ਹੇ ਦਾ ਚਿੱਤਰ ਸਿੱਖ ਪੰਥ ਨੂੰ ਦਰਸਾਉਂਦਾ ਕਿ ਵੀ ਮੇਰੀ ਹਿੱਕ 'ਤੇ ਅੱਜ ਦੇ ਦਿਨ
ਬਾਬਾ ਬਘੇਲ ਸਿੰਘ ਦੀ ਅਗਵਾਈ ਵਿੱਚ ਸਿੱਖਾਂ ਨੇ ਆ ਕੇ ਆਪਣਾ ਖਾਲਸਾ ਹੀ ਨਿਸ਼ਾਨ ਸਾਹਿਬ ਚੁਲਾਇਆ। ਤਾਂ ਸੱਚ ਪੁੱਛੋ ਤਾਂ ਅੱਜ ਦਾ ਦਿਨ ਸਾਡੇ ਲਈ ਬੜਾ ਸੁਭਾਗ ਹੈ ਕਿ ਵੀ ਇੱਕ ਛੋਟੀ ਜਿਹੀ ਕੌਮ, ਦੇਖੋ ਇਉਂ ਕਹਿ ਲਈਏ ਕਿ 2004 ਵਿੱਚ ਇਸ ਦੇਸ਼ ਦਾ ਇੱਕ ਸਿੱਖ ਪ੍ਰਧਾਨ ਮੰਤਰੀ ਬਣਿਆ ਅਤੇ ਉਦੋਂ ਸਿੱਖਾਂ ਦਾ ਹਿਰਦਾ ਚੌੜਾ ਹੋਇਆ ਵੀ ਚਲੋ ਇੱਕ ਛੋਟੀ ਜਿਹੀ ਕੌਮ ਅਤੇ ਉਸ ਕੌਮ ਦਾ ਇੱਕ ਸਰਦਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਅਤੇ ਅੱਜ ਜੇ ਉਸ ਵਕਤ ਦਾ 1783 ਦਾ ਵਕਤ ਚੇਤੇ ਕਰਦੇ ਹਾਂ ਕਿ ਸਰਦਾਰ ਬਘੇਲ ਸਿੰਘ ਹੋਰੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ ਅਸਲ ਵਿੱਚ ਸਰੀਰਿਕ ਪੱਖੋਂ ਬੜੇ ਸੁਡੋਲ ਸਨ, ਮਜ਼ਬੂਤ ਸਨ। ਇਤਿਹਾਸ 'ਚ ਤਾਂ ਜ਼ਿਕਰ ਆਉਂਦਾ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਸ ਘੋੜੇ 'ਤੇ ਚੱਲਦਾ ਸੀ 3 ਮਹੀਨੇ ਬਾਅਦ ਘੋੜਾ ਜਵਾਬ ਦੇ ਜਾਂਦਾ ਸੀ। 3 ਮਹੀਨੇ ਬਾਅਦ ਘੋੜਾ ਬਦਲਣਾ ਪੈਂਦਾ ਸੀ, ਕਿਉਂ? ਸਰੀਰ ਹਸ਼ਟ ਪੁਸ਼ਟ 'ਚ 6 ਫੁੱਟ ਕੱਦ ਸੀ, ਹੁਣ ਐਡੇ ਵੱਡਾ ਸਰੀਰ ਹੋਵੇ, ਘੋੜੇ 'ਤੇ ਸਫ਼ਰ ਕਰਕੇ ਤੁਰਦੇ ਸੀ, 3 ਕਿਲੋਮੀਟਰ ਬਾਅਦ ਘੋੜਾ ਜਵਾਬ ਦੇ ਜਾਂਦਾ ਸੀ। 3 ਮਹੀਨੇ ਬਾਅਦ ਆਪਣਾ ਘੋੜਾ ਚੇਂਜ ਕਰ ਲੈਂਦੇ ਸਨ। ਤਗੜੇ ਜੁੱਸੇ, ਫੁਲਾਦੀ ਜਿਗਰਾ, ਔਰ ਸੱਚ ਵਿੱਚ ਅੱਜ 6 ਫੁੱਟ ਨੌਜਵਾਨ ਸਿੱਖ ਅੱਗਿਓਂ ਆਉਂਦਾ ਹੋਵੇ, ਲੰਮਾ ਦਾੜਾ ਹੋਵੇ, ਅਤੇ ਗਲੀ 'ਚ ਲੰਘਣ ਵਾਲੇ ਲੋਕ ਉੱਦਾਂ ਹੀ ਪਾਸੇ ਹੋ ਕੇ ਲੰਘਣ ਦੀ ਕੋਸ਼ਿਸ਼ ਕਰਦੇ ਨੇ ਵੀ ਸਰਦਾਰ ਆ ਗਿਆ। ਅਤੇ ਉਸ ਵਕਤ ਜਦੋਂ ਸਿੱਖਾਂ ਦੇ ਜਿਗਰੇ ਵੀ ਫੌਲਾਦੀ ਹੋਣਗੇ, ਅੱਜ ਤਾਂ AC ਕਾਰਾਂ 'ਚ ਬੈਠ ਕੇ, AC ਘਰਾਂ 'ਚ ਬੈਠ ਕੇ, AC ਗੱਡੀਆਂ 'ਚ ਬੈਠ ਕੇ, AC ਆਫਿਸਾਂ 'ਚ ਬੈਠ ਕੇ ਉਹ ਜਿਗਰੇ 'ਤੇ ਨਹੀਂ ਨਾ ਰਹੇ। ਉਹ ਕਿੱਡਾ ਵੱਡਾ ਜਿਗਰਾ ਹੋਏਗਾ ਕਿ ਵੀ ਰੁੱਖੀ ਰੋਟੀ ਖਾ ਕੇ ਵੀ ਸੋਚਣਾ ਅਤੇ ਪੰਥ ਲਈ ਸੋਚਣਾ, ਰੁੱਖੀ ਰੋਟੀ ਖਾ ਕੇ ਵੀ ਸੋਚਣਾ ਅਤੇ ਆਪਣੇ ਗੁਰੂ ਘਰਾਂ ਲਈ ਸੋਚਣਾ। ਫੌਜ ਲੈ ਕੇ ਤੁਰਦੇ ਨੇ, ਸਭ ਤੋਂ ਆ ਕੇ ਪਹਿਲਾਂ ਦਿੱਲੀ ਦੀ ਧਰਤੀ 'ਤੇ ਬੁਰਾੜੀ ਜੋ ਇਲਾਕਾ ਹੈ ਬਾਈਪਾਸ ਦੇ ਲਾਗੇ, ਇੱਥੇ ਖੁੱਲ੍ਹਾ ਮੈਦਾਨ ਸੀ, ਉਸ ਮੈਦਾਨ ਵਿੱਚ ਆ ਕੇ ਆਪਣੀ ਫੌਜ ਟਿਕਾ ਲੈਂਦੇ ਨੇ। ਸੋਚਦੇ ਨੇ ਦਿੱਲੀ ਦਾ ਲਾਲ ਕਿਲ੍ਹਾ ਫਤਿਹ ਕਰਨਾ। ਇੱਧਰੋਂ ਦਿੱਲੀ ਦੇ 4 ਗੇਟ, ਬਾਦਸ਼ਾਹ ਸ਼ਾਹ ਆਲਮ ਦੂਜਾ, 4 ਦਰਵਾਜ਼ੇ ਬੰਦ ਕਰ ਦਿੱਤੇ ਗਏ, ਜਿਹਦੇ ਵਿੱਚੋਂ ਦਿੱਲੀ ਗੇਟ, ਲਾਹੌਰੀ ਗੇਟ, ਅਜਮੇਰੀ ਗੇਟ ਅਤੇ ਕਸ਼ਮੀਰੀ ਗੇਟ, ਇਹ 4 ਬੰਦ ਕਰ ਦਿੱਤੇ ਗਏ। ਕਾਹਦੇ ਲਈ? ਵੀ ਖਾਲਸਾ ਫੌਜ ਜਿਹੜੀ ਹੈ ਉਹ ਅੰਦਰ ਐਂਟਰੀ ਨਾ ਲਵੇ। ਅਤੇ ਹੁਣ ਸਰਦਾਰ ਬਘੇਲ ਸਿੰਘ ਹੋਰਾਂ ਨੇ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਅੰਦਰ ਐਂਟਰੀ ਲੈ ਜਾਣੀ ਹੈ ਅਤੇ ਉੱਥੋਂ ਫਿਰ ਆਪਣੀ ਮੁਹਿੰਮ ਨੂੰ ਅੱਗੇ ਤੋਰਨਾ। ਸੂਈਏ ਸਿੱਖ ਭੇਜ ਕੇ ਖਬਰ ਲਈ ਵੀ ਕਿਸ ਪਾਸਿਓਂ ਦੀ ਅੰਦਰ ਐਂਟਰੀ ਸੌਖੀ ਲਈ ਜਾ ਸਕਦੀ ਹੈ। ਸੂਈਏ ਸਿੱਖਾਂ ਨੇ ਆ ਕੇ ਖਬਰ ਦੇ ਦਿੱਤੀ ਕਿ ਬੁਰਾੜੀ ਤੋਂ ਅੰਧਾ ਮੁਗਲ ਦੇ ਇਲਾਕੇ 'ਚ ਆਪਾਂ ਬੜੇ ਸੌਖੇ ਤਰੀਕੇ ਪਹੁੰਚ ਸਕਦੇ ਹਾਂ, ਅਤੇ ਅੰਧਾ ਮੁਗਲ ਤੋਂ ਅੱਗੇ ਜਿੱਥੇ ਪ੍ਰਤਾਪ ਨਗਰ ਮੈਟਰੋ ਸਟੇਸ਼ਨ ਬਣਿਆ ਉੱਥੋਂ ਅੱਗੇ ਫਿਰ ਕੁਝ ਦੂਰੀ 'ਤੇ ਦਿੱਲੀ ਦਾ ਲਾਲ ਕਿਲ੍ਹਾ, ਅਗਲੇ ਦਿਨ ਅਸੀਂ ਆਪਣਾ ਮੋਰਚਾ ਫਤਿਹ ਕਰ ਲਵਾਂਗੇ। ਸਰਦਾਰ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ ਬੁਰਾੜੀ ਦੀ ਧਰਤੀ ਤੋਂ ਸਾਰਿਆਂ ਨੂੰ ਬਾਬੇ ਨਾਨਕ ਦਾ ਹੋਕਾ ਦੇ ਕੇ ਅਤੇ ਜਕਾਰਾ ਛੱਡਦੇ ਹੋਏ ਫੌਜ ਤੁਰੀ ਹੈ। ਰਸਤੇ ਵਿੱਚ ਝੜਪ ਵੀ ਹੋਈ ਹੈ, ਸ਼ਾਹ ਆਲਮ ਦੀ ਇੱਕ ਫੌਜ ਦੀ ਟੁਕੜੀ ਨਾਲ ਝੜਪ ਵੀ ਹੋਈ ਹੈ, ਪਰ ਸਿੱਖਾਂ ਨੇ ਏਡੀ ਦਲੇਰੀ ਨਾਲ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਅਤੇ ਮੰਜ਼ਿਲਾਂ ਤੈਅ ਕਰਦੇ ਹੋਏ ਅੰਧਾ ਮੁਗਲ ਦੀ ਧਰਤੀ 'ਤੇ ਆ ਗਏ। ਸਾਹਮਣੇ ਦੇਖਿਆ ਕਿ ਇੱਕ ਖੁੱਲ੍ਹਾ ਗਰਾਊਂਡ ਨਜ਼ਰ ਆ ਗਿਆ, ਹੁਣ ਨਾਲ ਘੋੜੇ ਵੀ ਨੇ, 30,000 ਫੌਜ ਹੈ, ਖੁੱਲ੍ਹੇ ਗਰਾਊਂਡ ਦੇ ਵਿੱਚ ਸਾਰੀ ਫੌਜ ਬੈਠ ਗਈ ਹੈ। ਉੱਥੇ ਸਿੱਖਾਂ ਨੇ ਝਾੜੀਆਂ ਦੇ ਉੱਤੇ ਆਪਣੇ ਬਸਤਰ ਸੁੱਕਣੇ ਪਾ ਦਿੱਤੇ ਨੇ। ਇੱਧਰ ਸ਼ਾਹ ਆਲਮ ਨੂੰ ਖਬਰ ਮਿਲੀ ਹੈ ਕਿ ਪਤਾ ਹੀ ਨਹੀਂ ਕਿੰਨੇ ਕੁ ਲੱਖ ਸਿੱਖ ਆ ਗਏ ਨੇ। ਹੁਣ ਸਿੱਖਾਂ ਦਾ ਕੀ ਇੱਕ ਤਰੀਕਾ ਹੁੰਦਾ ਸੀ ਵੀ ਜਿਹੜੇ ਕਸ਼ਹਿਰੇ ਵੀ ਹੁੰਦੇ ਸੀ ਉਹ ਬੜੇ ਖੁੱਲ੍ਹੇ ਬਸਤਰਾਂ ਦੇ ਹੁੰਦੇ ਸੀ, ਹੁਣ ਕਸ਼ਹਿਰਾ ਧੋ ਕੇ ਵੀ ਇੱਕ ਝਾੜੀ ਦੇ ਉੱਤੇ ਪਾਇਆ ਅਤੇ ਇਉਂ ਜਾਪਦਾ ਸੀ ਦੂਰੋਂ ਤੰਬੂ ਲੱਗਾ ਹੋਇਆ, ਅਤੇ ਉਸ ਤੰਬੂਆਂ ਦੀ ਗਿਣਤੀ ਗਿਣ ਕੇ ਬਾਦਸ਼ਾਹ ਸ਼ਾਹ ਆਲਮ ਦੇ ਨੌਕਰ ਆ ਕੇ ਸੂਈਆ ਖਬਰ ਦਿੰਦੇ ਨੇ ਕਿ ਸਿੱਖਾਂ ਦੀ ਗਿਣਤੀ ਤਾਂ ਲੱਖਾਂ ਤੋਂ ਵੀ ਵੱਧ ਹੈ। ਹੁਣ ਸ਼ਾਹ ਆਲਮ ਪਹਿਲਾਂ ਤਾਂ ਇਹ ਹੀ ਡਰ ਗਿਆ ਵੀ ਸਿੱਖ ਆ ਗਏ ਨੇ, ਪਰ ਸੱਚ ਪੁੱਛੋ ਤਾਂ ਸੰਗਤ ਜੀ ਇੱਕ ਸਿੱਖ ਦਾ ਕਿਰਦਾਰ ਹੁੰਦਾ ਸੀ, ਸਿੱਖ ਦੀ ਦਸਤਾਰ ਰਫਤਾਰ ਅਤੇ ਗੁਫਤਾਰ ਬੋਲਦੀ ਸੀ, ਅਤੇ ਸਿੱਖ ਦਾ ਕਿਰਦਾਰ ਏਡਾ ਉੱਚਾ ਹੁੰਦਾ ਸੀ ਕਿ ਸਿੱਖ ਦਾ ਨਾਂ ਸੁਣ ਕੇ ਵੀ ਦਿੱਲੀ ਦੇ ਬਾਦਸ਼ਾਹ ਨੇ ਤਾਂ ਕੰਬਣਾ ਹੁੰਦਾ ਹੀ ਸੀ, ਦਿੱਲੀ ਦਾ ਲਾਲ ਕਿਲ੍ਹਾ ਵੀ ਕੰਬਦਾ ਸੀ। ਵਕਤ ਚਲੇ ਗਏ,
ਅੱਜ ਅਸੀਂ ਅਗਰ ਆਪਣੇ ਕਿਰਦਾਰ ਵੱਲ ਝਾਤ ਮਾਰਾਂਗੇ ਤਾਂ ਸਿਰਫ ਆਪਸੀ ਲੜਾਈਆਂ ਤੱਕ ਹੀ ਸੀਮਤ ਰਹਿ ਗਏ। ਬਿਲਕੁਲ, ਸਰਦਾਰ ਬਘੇਲ ਸਿੰਘ ਹੋਰਾਂ ਨੇ ਖੁੱਲ੍ਹੀ ਥਾਂ 'ਤੇ ਸਾਰੇ ਸਿੱਖਾਂ ਨੂੰ ਇਕੱਤਰ ਕਰ ਲਿਆ, ਵਿਚਾਰ ਕੀਤੀ ਵੀ ਦਿੱਲੀ ਦੇ ਲਾਲ ਕਿਲ੍ਹੇ ਦੇ ਅੰਦਰ ਐਂਟਰੀ ਲੈਣੀ। ਡਿਬੇਟ ਹੋਈ, ਸੂਈਏ ਸਿੱਖਾਂ ਨੇ ਖਬਰ ਦਿੱਤੀ ਵੀ ਗੇਟ ਤਾਂ ਸਾਰੇ ਬੰਦ ਨੇ, ਕਿਲ੍ਹੇ ਦੇ ਅੰਦਰ ਤਾਂ ਪ੍ਰਵੇਸ਼ ਕੀਤਾ ਹੀ ਨਹੀਂ ਜਾ ਸਕਦਾ। ਫਿਰ ਸਰਦਾਰ ਬਘੇਲ ਸਿੰਘ ਨੇ ਕਿਹਾ ਅਸੀਂ ਆਪਣਾ ਗੇਟ ਬਣਾ ਲਵਾਂਗੇ। ਜੇ ਦਿੱਲੀ ਦਾ ਕੋਈ ਕਿਲ੍ਹੇ ਦਾ ਦਰਵਾਜ਼ਾ ਨਹੀਂ ਖੁੱਲ੍ਹਿਆ, ਗੇਟ ਨਹੀਂ ਖੁੱਲ੍ਹਿਆ ਹੋਇਆ, ਅਸੀਂ ਆਪਣਾ ਗੇਟ ਬਣਾ ਲਵਾਂਗੇ। ਪੁੱਛਿਆ ਕਿਵੇਂ? ਇੱਕ ਪੇੜ ਜੜੋਂ ਪਟਵਾਇਆ ਗਿਆ, ਉਹਦੀ ਅੱਗਿਓਂ ਜੜ ਤਿੱਖੀ ਕੀਤੀ ਗਈ, ਕਿਉਂਕਿ ਜੜ ਡੂੰਘੀ ਹੁੰਦੀ ਹੈ, ਤਿੱਖੀ ਕਰਕੇ ਉਹ ਪੇੜ ਦਾ ਤਣਾ ਰੱਸਿਆਂ ਵਿੱਚ ਬੰਨ੍ਹ ਕੇ ਏਡੀ ਤੇਜ਼ੀ ਨਾਲ ਸਿੱਖ ਲੈ ਕੇ ਤੁਰੇ। ਕਿਲ੍ਹੇ ਦੇ ਵਿੱਚ ਇਹੋ ਜਿਹੀ ਪਾੜ ਪਾਈ ਦੀਵਾਰ 'ਚ, ਉਹਦੇ 'ਚ ਮੋਹਰੀ ਕਰ ਦਿੱਤੀ। ਅੱਜ ਉਸ ਮੋਹਰੀ ਹੋਈ ਦੀ ਥਾਂ ਗੇਟ ਲੱਗ ਗਿਆ, ਉਸ ਧਰਤੀ ਦਾ ਨਾਂ ਅੱਜ ਮੋਹਰੀ ਗੇਟ ਬਣ ਗਿਆ। ਮੋਹਰੀ ਗੇਟ ਦਾ ਇਤਿਹਾਸ ਹੈ, ਮੋਹਰੀ ਗੇਟ ਦੇ ਵਿੱਚ ਥਾਂ ਹੈ ਮੋਹਰੀ ਗੇਟ। ਬਿਲਕੁਲ, ਇਹ ਖਾਲਸੇ ਨੇ ਜਦੋਂ ਦਿੱਲੀ ਫਤਿਹ ਕੀਤੀ ਹੈ ਉਸ ਵਕਤ ਉਹ ਮੋਹਰੀ ਕੀਤੀ ਦੀਵਾਰ ਵਿੱਚ, ਖਾਲਸਾ ਅੰਦਰ ਐਂਟਰੀ ਲਿਆ ਅਤੇ ਉਸ ਥਾਂ ਦਾ ਨਾਂ ਮੋਹਰੀ ਗੇਟ ਹੋ ਗਿਆ। ਮੈਂ ਸੋਚਦਾ ਵੀ ਜਦੋਂ ਸਿੱਖ ਨੂੰ ਉਸ ਮੋਹਰੀ ਗੇਟ ਦੇ ਇਤਿਹਾਸ ਦਾ ਪਤਾ ਹੋਏਗਾ, ਜਦੋਂ ਆਪਣੀ ਗੱਡੀ ਉਸ ਮੋਹਰੀ ਗੇਟ ਦੇ ਅੱਗਿਓਂ ਦੀ ਲੈ ਕੇ ਜਾਂਦਾ ਹੋਏਗਾ, ਮੁੱਛਾਂ ਨੂੰ ਤਾਅ ਦੇ ਕੇ ਕਹਿੰਦਾ ਹੋਏਗਾ ਵੀ ਖਾਲਸੇ ਨੇ ਕਿਹਾ ਮਾਣ ਦਿੱਤਾ ਇਸ ਧਰਤੀ ਨੂੰ, ਖਾਲਸੇ ਨੇ ਨਾਂ ਦਿੱਤਾ ਮੋਹਰੀ ਗੇਟ ਦਾ। ਅਤੇ ਇਹ ਮਾਣ ਮੱਤਾ ਇਤਿਹਾਸ ਵੀ ਅੱਜ ਦਾ ਹੀ 14 ਮਾਰਚ 1783 ਦੇ ਨਾਲ ਜੁੜਿਆ ਹੋਇਆ। ਅਤੇ ਸਰਦਾਰ ਬਘੇਲ ਸਿੰਘ ਹੋਰੀ ਇਸ ਵਿਚਾਰ 'ਚ ਮੁਕੰਮਲ ਹੋ ਜਾਂਦੇ ਨੇ। ਚਲੋ, ਮੋਹਰੀ ਗੇਟ ਦੇ ਨਾਲ ਨਾਲ ਜਿੱਥੇ ਇਹ ਇਤਿਹਾਸ ਜੁੜਦਾ, ਜਿੱਥੇ ਫੌਜ ਇਕੱਤਰ ਹੋਈ ਸੀ 13 ਮਾਰਚ 1783 ਨੂੰ, ਫੌਜ ਦੀ ਗਿਣਤੀ 30,000 ਸੀ, ਇਸ ਕਰਕੇ ਉਸ ਧਰਤੀ ਦਾ ਨਾਂ 30,000 ਹੋ ਗਿਆ। ਅੱਜ ਚਾਹੇ ਉੱਥੇ 30,000 ਕੋਟ ਬਣਿਆ ਹੋਇਆ, ਸਿੱਖ ਅੱਗਿਓਂ ਦੀ ਲੰਘਦਾ ਹੋਏਗਾ ਮਾਣ ਤਾਂ ਮਹਿਸੂਸ ਕਰਦਾ ਹੋਏਗਾ ਵੀ ਇਹ ਖਾਲਸਾ, ਇਸ ਧਰਤੀ ਨੂੰ ਨਾਂ ਦੇਣ ਵਾਲਾ ਤੂੰ ਹੈ। ਬਿਲਕੁਲ ਜੀ, 30,000 ਮੋਹਰੀ ਗੇਟ, ਇਸ ਤੋਂ ਇਲਾਵਾ ਹੋਰ ਵੀ ਥਾਵਾਂ ਨੇ ਜੀ ਜਿਹਨਾਂ ਦੀ ਅਸੀਂ ਜ਼ਿਕਰ ਕਰਾਂਗੇ, ਗੱਲ ਕਰਾਂਗੇ, ਕਿਉਂਕਿ ਇਸ ਵੇਲੇ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਗੱਲ ਕਰ ਰਹੇ ਹਾਂ, ਫਤਿਹ ਦਿਵਸ ਦੀ ਗੱਲ ਹੋ ਰਹੀ ਹੈ ਕਿ ਜਿਸ ਵੇਲੇ ਸਿੰਘਾਂ ਨੇ ਇਸ ਲਾਲ ਕਿਲ੍ਹੇ ਨੂੰ ਫਤਿਹ ਕੀਤਾ ਔਰ ਕਿਸ ਤਰ੍ਹਾਂ 30,000 ਘੋੜ ਸਵਾਰ ਫੌਜ ਦੇ ਨਾਲ ਜਿੱਥੇ ਉਹਨਾਂ ਨੇ ਆਪਣਾ ਇੱਕ ਦਿਨ ਰਹਿ ਕੇ ਉਹ ਥਾਂ 'ਤੇ 30,000 ਦੇ ਨਾਂ ਤੋਂ ਜਾਣੀ ਜਾਣ ਲੱਗੇ ਵੀ, ਅਤੇ ਜਿੱਥੇ ਉਹਨਾਂ ਨੇ ਦੀਵਾਰ ਦੇ ਵਿੱਚ ਮੋਹਰੀ ਕੀਤੀ ਉਸਨੂੰ ਮੋਹਰੀ ਗੇਟ, ਅਤੇ ਜਦੋਂ ਦਿੱਲੀ ਫਤਿਹ ਕੀਤੀ ਅਤੇ ਉਹਦੇ ਬਾਅਦ ਜਦੋਂ ਉਹਨਾਂ ਨੇ ਮਿਠਾਈ ਵੰਡੀ ਅਤੇ ਉਹ ਥਾਂ ਮਿਠਾਈ ਪੁੱਲ ਦੇ ਨਾਂ ਤੋਂ ਅੱਜ ਵੀ ਹੈ, ਮਸ਼ਹੂਰ ਹੈ। ਤੰਗਾ ਜੀ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗਿਆਨ ਦੀ ਸਾਂਝ ਅਕਾਲ ਚੈਨਲ 'ਤੇ, ਜਿਸ ਵਿੱਚ ਅੱਜ ਅਸੀਂ ਗੱਲ ਕਰ ਰਹੇ ਹਾਂ ਦਿੱਲੀ ਫਤਿਹ ਦਿਵਸ ਦੀ। ਇਸੇ ਤਰ੍ਹਾਂ ਦੇਖਦੇ ਰਹੋ ਪ੍ਰੋਗਰਾਮ, ਪ੍ਰੋਗਰਾਮ ਦੇ ਵਿੱਚ ਸਮਾਂ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਸੰਗਤ ਜੀ, ਇੱਕ ਵਾਰ ਫਿਰ ਆਪ ਸਾਰਿਆਂ ਨੂੰ ਜੀਆਂ ਨੂੰ ਆਖਦੇ ਹਾਂ ਅਕਾਲ ਚੈਨਲ 'ਤੇ ਪ੍ਰੋਗਰਾਮ ਗਿਆਨ ਦੀ ਸਾਂਝ ਦੇ ਵਿੱਚ। ਜੀ ਹਾਂ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਦਿੱਲੀ ਫਤਿਹ ਦਿਵਸ ਬਾਰੇ। ਬੜਾ ਮਾਣ ਮੱਤਾ ਇਤਿਹਾਸ ਹੈ, ਜਰਨੈਲਾਂ ਨੇ ਕਿਸ ਤਰ੍ਹਾਂ ਇਸ ਲਾਲ ਕਿਲ੍ਹੇ ਨੂੰ ਫਤਿਹ ਕੀਤਾ, ਕਿਸੇ ਨਿਸ਼ਾਨ 'ਚ ਲਾਇਆ ਔਰ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਮਨਵਾਈਆਂ ਸ਼ਰਤਾਂ ਦੇ ਨਾਲ। ਅਤੇ ਸਾਡੇ ਨਾਲ ਜੁੜੇ ਹੋਏ ਨੇ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਜੋ ਕਿ ਬੜੇ ਸੋਹਣੇ ਤਰੀਕੇ ਦੇ ਨਾਲ ਇਤਿਹਾਸ ਦੇ ਨਾਲ ਆਪ ਸਾਰਿਆਂ ਨੂੰ ਜਾਣੂ ਕਰਾ ਰਹੇ ਨੇ। ਭਾਈ ਸਾਹਿਬ ਜੀ, ਇਹ ਦਿੱਲੀ ਫਤਿਹ ਦਿਵਸ ਅੱਜ ਨੇ ਦੱਸਿਆ ਮੋਹਰੀ ਗੇਟ ਦਾ ਇਤਿਹਾਸ ਦੱਸਦਾ, 30,000 ਦਾ ਇਤਿਹਾਸ ਦੱਸਿਆ, ਦਿੱਲੀ ਫਤਿਹ ਕਰਨ ਤੋਂ ਬਾਅਦ ਮਿਠਾਈ ਵੰਡੀ, ਮਿਠਾਈ ਪੁੱਲ ਵੀ ਅੱਜ ਸਾਡੇ ਕੋਲ ਹੈ, ਇਹ ਸਾਰੇ ਸਬੂਤ ਹੈਗੇ ਨੇ। ਮੇਰਾ ਇੱਕ ਛੋਟਾ ਜਿਹਾ ਸਵਾਲ ਪਹਿਲਾਂ ਇਹ ਹੈ ਕਿ ਇਹ ਸਾਰਾ ਜਿਹੜਾ ਇਤਿਹਾਸ ਹੈ ਮੁਗਲ ਸਰਕਾਰ ਦੇ ਨਾਲ ਟੱਕਰ, ਮੁਗਲਾਂ ਦਾ ਇਤਿਹਾਸ ਕਿਤਾਬਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਜੀ, ਇਹ ਪਾਠ ਇਤਿਹਾਸ ਦੀਆਂ ਉਹਨਾਂ ਕਿਤਾਬਾਂ ਦੇ ਵਿੱਚ ਕਿਉਂ ਨਹੀਂ ਜੀ? ਆਪ ਜੀ ਨੂੰ ਵੀ ਚੇਤਾ ਹੋਏਗਾ ਜਦੋਂ ਸਾਲ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਲੀ ਫਤਿਹ ਦਿਵਸ ਮਨਾਇਆ। ਇਉਂ ਕਹਿ ਲਈਏ ਕਿ ਸਿੱਖਾਂ ਦੇ ਘਰ ਘਰ ਵਿੱਚ ਇਹ ਇਤਿਹਾਸ ਦਾ ਪੰਨਾ ਪਹੁੰਚਾਇਆ, ਇਹ ਦਿੱਲੀ ਕਮੇਟੀ ਵੱਲੋਂ ਮਨਾਇਆ ਗਿਆ ਤੇ ਆਮ ਬੰਦੇ ਨੂੰ ਪਤਾ ਲੱਗਿਆ ਪਤਾ ਲੱਗਿਆ ਬਿਲਕੁਲ। ਔਰ ਅਸੀਂ ਸੱਚ ਵਿੱਚ ਆਲੇ ਦੁਆਲੇ ਵਿਚਰਦੇ ਸੀ ਪਬਲਿਕ ਵਿੱਚ, ਸਕੂਲਾਂ 'ਚ ਵੀ ਕਲਾਸਾਂ ਲਾਉਣ ਜਾਈਦਾ, ਅਤੇ ਉਹ ਬੱਚੇ ਹੈਰਾਨ ਹੁੰਦੇ ਸੀ ਵੀ ਸਾਨੂੰ ਇਸ ਇਤਿਹਾਸ ਦਾ ਪਤਾ ਨਹੀਂ ਸੀ। ਅੱਜ ਪਤਾ ਲੱਗਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਾਕਿਆ ਹੀ ਉਸ ਚੀਜ਼ ਦਾ ਬਹੁਤ ਕ੍ਰੈਡਿਟ ਮਿਲਿਆ। ਅਤੇ ਸਮੇਂ ਦੇ ਨਾਲ ਨਾਲ ਚਾਹੀਦਾ ਤਾਂ ਇਹ ਸੀ ਵੀ ਜਦੋਂ ਕੌਮ ਦਾ ਏਡਾ ਵੱਡਾ ਮਾਣ ਮੱਤਾ ਇਤਿਹਾਸ
ਅਸੀਂ ਕੌਮ ਦੇ ਅੱਗੇ ਰੱਖ ਦਿੱਤਾ ਹੈ। ਚਾਹੀਦਾ ਸੀ ਉਸ ਵਕਤ ਜਦੋਂ ਦਿੱਲੀ ਫਤਿਹ ਦਿਵਸ ਮਨਾਇਆ ਗਿਆ ਏਡੇ ਉੱਚੇ ਪੱਧਰ 'ਤੇ, ਉਸ ਵਕਤ ਚਾਹੀਦਾ ਸੀ ਸਾਡੀ ਸਿੱਖ ਕੌਮ ਦੇ ਆਗੂਆਂ ਨੂੰ ਕਿ ਇਹ ਇਤਿਹਾਸ ਦਾ ਪੰਨਾ ਅਸੀਂ ਕਿਉਂ ਨਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਕੂਲਾਂ ਦੇ ਚੈਪਟਰ ਵਿੱਚ ਐਡ ਕਰਾਈਏ। ਚਾਹੀਦਾ ਬਿਲਕੁਲ, ਇਹ ਹੋਣਾ ਚਾਹੀਦਾ ਸੀ, ਜ਼ਰੂਰੀ ਹੈ। ਚਲੋ ਉਸ ਵੇਲੇ ਨਹੀਂ ਹੋਇਆ, ਇਹ ਇਸ ਉਮੀਦ ਦੇ ਨਾਲ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਏ, ਬਿਲਕੁਲ ਅਸੀਂ ਆਸ ਕਰਦੇ ਹਾਂ, ਅਸੀਂ ਆਸ ਸੰਗਤਾਂ ਤੋਂ ਕਰਦੇ ਹਾਂ ਜਿਹੜੀਆਂ ਸੰਗਤਾਂ ਘਰ ਬੈਠੀਆਂ ਸੁਣ ਰਹੀਆਂ ਨੇ। ਸ਼ਾਇਦ ਉਹਦੇ ਵਿੱਚ ਕੋਈ ਐਸਾ ਸੱਜਣ ਵੀ ਹੋਵੇ ਜਿਹੜਾ ਇਸ ਚੀਜ਼ ਨੂੰ ਪਕੜ ਕੇ ਕੌਮ ਦਾ ਮਾਣ ਮੱਤਾ ਇਤਿਹਾਸ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾ ਸਕੇ। ਅੱਛਾ ਭਾਈ ਸਾਹਿਬ ਜੀ, ਗੱਲ ਹੈ ਕਿ ਦਿੱਲੀ ਫਤਿਹ ਦਿਵਸ ਹੈ ਜੀ, ਦਿੱਲੀ ਫਤਿਹ ਹੋਈ, ਜਰਨੈਲਾਂ ਨੇ ਦਿੱਲੀ ਫਤਿਹ ਕੀਤੀ, ਨਿਸ਼ਾਨ ਸਾਹਿਬ ਚਲਾਇਆ, ਦਿੱਲੀ ਫਤਿਹ ਦਿਵਸ ਦੀਆਂ ਪ੍ਰਾਪਤੀਆਂ ਕੀ ਨੇ? ਪ੍ਰਾਪਤੀ ਜੀ, ਸਭ ਤੋਂ ਵੱਡੀ ਪ੍ਰਾਪਤੀ ਤਾਂ ਆਪਾਂ ਇਹ ਕਹਿ ਲਈਏ ਕਿ ਦਿੱਲੀ ਫਤਿਹ ਹੋਈ, ਖਾਲਸੇ ਨੇ ਸ਼ਾਹ ਆਲਮ ਨੂੰ ਕੈਦਖਾਨੇ ਵਿੱਚ ਕਰ ਲਿਆ, ਹਾਂ, ਔਰ ਖਾਲਸਾ ਹੀ ਨਿਸ਼ਾਨ ਸਾਹਿਬ ਚੁਲਾ ਦਿੱਤਾ। ਉਸ ਤੋਂ ਬਾਅਦ ਆ ਕੇ ਖੁਸ਼ੀ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਜੱਸਾ ਸਿੰਘ ਰਾਮਗੜੀਏ ਨੇ ਆਲੇ ਦੁਆਲੇ ਦੇ ਹਲਵਾਈਆਂ ਤੋਂ ਮਿਠਾਈ ਖਰੀਦ ਕੇ ਮਿਠਾਈ ਵੰਡੀ, ਜਿੱਥੇ ਵੰਡੀ ਪੁੱਲ ਮਿਠਾਈ ਦਾ ਉਹ ਅਸਥਾਨ ਅੱਜ ਵੀ ਹੈ। ਉਹ ਇਤਿਹਾਸ ਗਵਾਹ ਕਰਦਾ ਹੈ, ਗਵਾਹੀ ਭਰਦਾ ਹੈ। ਸੱਚ ਵਿੱਚ ਦਿੱਲੀ ਦੀ ਸੜਕ 'ਤੇ ਵਿਚਰਨ ਵਾਲੇ ਸਿੱਖ ਨੂੰ ਮਾਣ ਹੋਣਾ ਚਾਹੀਦਾ ਹੈ, ਮੋਰੀ ਦੇ ਇਤਿਹਾਸ ਪਤਾ ਹੋਏਗਾ। ਬਿਲਕੁਲ, ਹੁਣ ਜੇ ਗੱਡੀ ਦੇ ਵਿੱਚ ਚਲੋ ਇਉਂ ਕਹਿ ਲਈਏ, ਇੱਕ ਸਿੱਖ ਕੋਈ ਗੱਡੀ ਚਲਾ ਰਿਹਾ, ਸਵਾਰੀਆਂ ਪਿੱਛੇ ਬੈਠੀਆਂ ਨੇ, ਹੁਣ ਸਵਾਰੀਆਂ ਆਈਆਂ ਨੇ ਅਦਰ ਕੰਟਰੀ 'ਚੋਂ, ਅਦਰ ਸਟੇਟ 'ਚੋਂ, ਗੱਡੀ 'ਚ ਬਿਠਾ ਕੇ ਮੋਰੀ ਗੇਟ ਦੇ ਅੱਗੇ ਦੀ ਲੈ ਕੇ ਜਾ ਰਹੇ, ਅਗਰ ਉਹ ਸਿੱਖ ਹੈ ਔਰ ਉਹਨੂੰ ਇਤਿਹਾਸ ਦਾ ਪਤਾ ਹੈ, ਉਹ ਬੋਲ ਕੇ ਦੱਸੇ ਵੀ ਆਹ ਮੋਰੀ ਗੇਟ ਦਾ ਨਾਂ ਸਿੱਖਾਂ ਨੇ ਕਿਵੇਂ ਮੋਰੀ ਗੇਟ ਪਾਇਆ, 30,000 ਦੇ ਅੱਗਿਓਂ ਦੀ ਲੰਘੇ ਅਤੇ ਉਹਨਾਂ ਨੂੰ ਦੱਸੇ ਵੀ ਇਹ 30,000 ਦਾ ਨਾਂ ਕਿਵੇਂ ਪਿਆ, ਸਿੱਖਾਂ ਨੇ ਰੱਖਿਆ ਇਸ ਦਾ ਨਾਂ, ਫਿਰ ਪੁੱਲ ਬੰਕਸ ਦੇ ਲਾਗਿਓਂ ਦੀ ਲੰਘੇ ਪੁੱਲ ਮਿਠਾਈ ਤੋਂ ਦੱਸੇ ਉਸਦਾ ਇਤਿਹਾਸ, ਤਾਂ ਹੀ ਦੱਸੇਗਾ ਨਾ ਜੇ ਪਤਾ ਹੋਏਗਾ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਪ੍ਰਾਪਤੀਆਂ ਦੀ, ਚਾਹੇ ਸ਼ਾਹ ਆਲਮ ਦੀ ਭੈਣ ਸੀ, ਕਈ ਇਤਿਹਾਸਕਾਰਾਂ ਨੂੰ ਪਤਨੀ ਲਿਖਿਆ, ਪਰ ਬਹੁਤੀ ਗੂੜਤਾ ਵਿੱਚ ਡੀਪਲੀ ਜਦੋਂ ਵਿਚਾਰ ਕਰਦੇ ਹਾਂ ਤਾਂ ਸ਼ਾਹ ਆਲਮ ਦੀ ਸਿਸਟਰ ਹੈ ਬੇਗਮ ਸ਼ਮਰੂ, ਉਹ ਸਰਦਾਰ ਬਘੇਲ ਸਿੰਘ ਕੋਲ ਆਉਂਦੀ ਹੈ, ਤਰਲਾ ਲੈਂਦੀ ਹੈ, ਕਿਉਂਕਿ ਸਰਦਾਰ ਬਘੇਲ ਸਿੰਘ ਅਤੇ ਬੀਬੀ ਸ਼ਮਰੂ ਪਹਿਲਾਂ ਮਿਲ ਚੁੱਕੇ ਨੇ, ਉਹ ਇੱਕ ਵਕਤ ਦਾ ਇਤਿਹਾਸ ਦਾ ਵੱਖਰਾ ਪਾਰਟ ਹੈ, ਪਹਿਲਾਂ ਇੱਕ ਦੂਸਰੇ ਨੂੰ ਜਾਣਦੇ ਨੇ। ਸ਼ਾਹ ਆਲਮ ਨੇ ਆਪਣੀ ਭੈਣ ਨੂੰ ਭੇਜਿਆ ਸੀ ਕਿ ਵੀ ਕਿਸੇ ਤਰ੍ਹਾਂ ਤੂੰ ਸਰਦਾਰ ਬਘੇਲ ਸਿੰਘ ਨਾਲ ਸੰਧੀ ਦੀ ਗੱਲ ਕਰ ਲੈ, ਕੁਝ ਸ਼ਰਤਾਂ 'ਤੇ ਸੰਧੀ ਹੋਈ ਜਿਹਦੇ ਤੋਂ ਸਾਰੇ ਖਜ਼ਾਨੇ 'ਚੋਂ 71 ਹੋਣ ਵਾਲਾ ਅੰਨ ਧਨ 35% ਸਰਦਾਰ ਬਘੇਲ ਸਿੰਘ ਨੂੰ ਮਿਲਣਾ ਤੈਅ ਹੋਇਆ, ਹੋਰ ਸ਼ਰਤਾਂ ਹੋਈਆਂ। ਪ੍ਰਾਪਤੀਆਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਸਰਦਾਰ ਬਘੇਲ ਸਿੰਘ ਨੇ ਇੱਕੋ ਗੱਲ ਕਹੀ ਕਿ ਅਸੀਂ ਪੰਜਾਬ ਦੀ ਧਰਤੀ ਤੋਂ ਦਿੱਲੀ ਦੇ ਲਾਲ ਕਿਲ੍ਹੇ 'ਤੇ ਖਾਲਸਾ ਨਿਸ਼ਾਨ ਸਾਹਿਬ ਇਸ ਕਰਕੇ ਝੁਲਾਇਆ ਕਿ ਸਾਡੇ ਗੁਰੂ ਪਾਤਸ਼ਾਹਾਂ ਨੇ ਇਸ ਦਿੱਲੀ ਦੀ ਧਰਤੀ 'ਤੇ ਸ਼ਹਾਦਤਾਂ ਦਿੱਤੀਆਂ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨ ਪਏ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨ ਪਏ ਨੇ, ਉਹਨਾਂ ਅਸਥਾਨਾਂ ਦੀ ਨਿਸ਼ਾਨਦੇਹੀ ਕਰਕੇ ਅਸੀਂ ਬਿਲਡਿੰਗਾਂ ਬਣਾਉਣੀਆਂ ਨੇ। ਬੀਬੀ ਸ਼ਮਰੂ ਦੇ ਨਾਲ ਮੁਲਾਕਾਤ ਹੋਈ, ਸੰਧੀ ਹੋ ਗਈ, ਹੁਣ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗੇ ਵੀ ਅਸੀਂ ਦਿੱਲੀ ਫਤਿਹ ਕੀਤਾ ਹੈ, ਇੱਕ ਵਾਰੀ ਤਾਂ ਬਾਦਸ਼ਾਹ ਦਾ ਤਖ਼ਤ ਪੁੱਟਣਾ ਜ਼ਰੂਰ ਹੈ, ਵੀ ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ ਵੀ ਅਸੀਂ ਕਿਲ੍ਹਾ ਫਤਿਹ ਕੀਤਾ, ਖਾਲਸਾ ਨਿਸ਼ਾਨ ਸਾਹਿਬ ਝੁਲਾਇਆ ਤਾਂ ਵਾਪਸ ਦੇ ਦਿੱਤਾ। ਉਹ ਜਿਸ ਤਖ਼ਤ 'ਤੇ ਬਾਦਸ਼ਾਹ ਬਹਿੰਦਾ ਉਹ ਪੱਟਣਾ ਜ਼ਰੂਰ ਹੈ, ਉਹ ਤਖ਼ਤ ਪੱਟਿਆ ਗਿਆ, ਜਿਹਦਾ ਆਪਾਂ ਪਿੱਛੇ ਜ਼ਿਕਰ ਕੀਤਾ ਵੀ ਅੰਮ੍ਰਿਤਸਰ ਦੀ ਧਰਤੀ 'ਤੇ ਉਹ ਤਖ਼ਤ ਘੋੜਿਆਂ ਦੇ ਮਗਰ ਬੰਨ ਕੇ ਲਿਜਾਇਆ ਗਿਆ। ਇੱਧਰ ਸੰਧੀ ਹੋ ਗਈ ਅਤੇ ਸਰਦਾਰ ਬਘੇਲ ਸਿੰਘ ਹੋਰਾਂ ਨੇ ਗੁਰਦੁਆਰਿਆਂ ਦੀ ਨਿਸ਼ਾਨਦੇਹੀ ਆਰੰਭ ਕੀਤੀ। ਹੁਣ ਗੁਰਦੁਆਰਾ ਸੀਸਗੰਜ ਸਾਹਿਬ ਸਭ ਤੋਂ ਪਹਿਲਾਂ ਨਿਸ਼ਾਨਦੇਹੀ ਹੋਈ, ਪਰ ਐਕੂਰੇਟ ਥਾਂ ਕਿਹੜੀ ਸੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਡਿੱਗਿਆ, ਉਸ ਥਾਂ ਦੀ ਨਿਸ਼ਾਨਦੇਹੀ ਦਾ ਪਤਾ ਨਹੀਂ ਸੀ ਲੱਗ ਰਿਹਾ। ਅੰਧਾ ਮੁਗਲ ਦੀ ਧਰਤੀ 'ਤੇ ਇੱਕ ਬਜ਼ੁਰਗ ਮਾਤਾ ਜਿਹੜੀ 125 ਸਾਲ ਦੀ ਉਮਰ ਦੀ ਸੀ, ਉਹਨੇ ਛੋਟੇ ਹੁੰਦਿਆਂ ਤੋਂ ਉਹ ਥਾਂ ਦੇਖੀ ਸੀ, ਉਹਦਾ ਦਾਦਾ ਉੱਥੇ ਜੋਤ ਦਿਖਾਉਂਦਾ ਸੀ, ਫਿਰ ਉਹਦੀ ਮਾਂ ਉੱਥੇ ਜੋਤ ਜਗਾਉਂਦੀ ਰਹੀ, ਫਿਰ ਉਹ ਆਪ ਵਿਆਹ ਕੇ ਅੰਧਾ ਮੁਗਲ ਰਹਿੰਦੀ ਸੀ, ਉਹ ਆਪ ਉੱਥੇ ਜੋਤ ਜਗਾਉਂਦੀ ਰਹੀ।
उस माता बारे सरदार बघेल सिंह नूं पता लगा, उन्हूं हुण माता बुजुर्ग है, मंजे ते बिठा के लियांदा गया। वह इशारा करके दसती भी आह पेड़ सी जिथे गुरु तेग बहादुर साहब नूं पन्निया गया, आ पेड़ दे बिल्कुल सामने वाली निशानदेही की गई। तो सरदार बघेल सिंह ने उस माता की निशानदेही ते गुरद्वारा सीसगंज साहब तैयार करवाउणा आरंभ किया। उस तो बाद अगे चले बाकी गुरुद्वारे, हुण बंगला साहब गुरुद्वारे लभण च कोई प्रॉब्लम नहीं आई क्योंकि राजा मिर्जा जय सिंह का बंगला पहलों तो ही तैयार सी। गुरद्वारा नानक प्याऊ साहब पहला ही प्याऊ उत्थे खूह के तौर पर मौजूद सी, मजनू का टिल्ला मजनू का टिल्ला पहला ही उत्थे मौजूद सी, तो वह गुरुद्वारा की निशानदेही लई कोई दिक्कत नहीं आई। सब तो वड्डी प्रॉब्लम जिहड़ी सरदार बघेल सिंह नूं क्रिएट होई ਉਹ ਸੀ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਨਿਸ਼ਾਨਦੇਹੀ ਨਹੀਂ ਸੀ ਹੋ ਰਹੀ ਕਿਉਂਕਿ ਚਾਰੇ ਪਾਸੇ ਖੁੱਲ੍ਹੀ ਥਾਂ ਬਹੁਤ ਜ਼ਿਆਦਾ ਸੀ। ਸਰਦਾਰ ਲੱਖੀ ਸ਼ਾਹ ਵਣਜਾਰੇ ਦਾ ਘਰ ਜਿਹੜਾ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੰਸਕਾਰ ਵੇਲੇ ਪੂਰੇ ਘਰ ਨੂੰ ਲਾਂਬੂ ਲਾਇਆ, ਉਸ ਥਾਂ ਦੀ ਐਕੂਰੇਟ ਜਿਹੜੀ ਨਿਸ਼ਾਨਦੇਹੀ ਸੀ ਉਹ ਨਹੀਂ ਸੀ ਹੋ ਪਾ ਰਹੀ। ਇਹ ਗੱਲ ਪਹੁੰਚਦਿਆਂ ਪਹੁੰਚਦਿਆਂ ਇੱਕ ਮੁਗਲ ਫਕੀਰ ਦੇ ਕੰਨਾਂ 'ਚ ਪੈ ਗਈ। ਉਹਨੂੰ ਪਤਾ ਲੱਗਾ ਵੀ ਖਾਲਸੇ ਨੇ ਦਿੱਲੀ ਫਤਿਹ ਕੀਤੀ ਹੈ, ਤਖ਼ਤ ਵੀ ਪੁੱਟ ਲਿਆ ਬਾਦਸ਼ਾਹ ਸ਼ਾਹ ਆਲਮ ਦਾ, ਅਤੇ ਵਾਪਸ ਉਹਨੂੰ ਦਿੱਲੀ ਦੀ ਸਲਤਨਤ ਸੌਂਪ ਦਿੱਤੀ ਹੈ। ਉਹ ਕਹਿੰਦਾ ਵੀ ਕੈਸੇ ਸਿੱਖ ਨੇ, ਦਿੱਲੀ ਦਾ ਤਖ਼ਤ ਜਿਹਨੂੰ ਮਿਲ ਜਾਏ ਉਹ ਤਾਂ ਛੱਡਣ ਲਈ ਤਿਆਰ ਨਹੀਂ ਹੁੰਦਾ। ਅੱਜ ਵੀ ਹੈ ਨਾ, ਜਿਹਨੂੰ ਰਾਜਨੀਤੀ ਦੀ ਕੁਰਸੀ ਮਿਲ ਜਾਏ ਕੌਣ ਛੱਡਦਾ ਹੈ। ਵੀ ਖਾਲਸੇ ਨੇ ਏਡੀ ਛੇਤੀ ਇਮੀਜੀਏਟਲੀ ਵਾਪਸ ਦੇ ਦਿੱਤੀ ਹੈ, ਮੈਂ ਸਿੱਖਾਂ ਦੇ ਜਰਨੈਲ ਨਾਲ ਮਿਲਣਾ ਚਾਹੁੰਦਾ। ਉਹ ਮੁਸਲਮਾਨ ਆਉਂਦਾ, ਸਰਦਾਰ ਬਘੇਲ ਸਿੰਘ ਨਾਲ ਗੱਲ ਕਰਦਾ ਅਤੇ ਪੁੱਛਦਾ ਵੀ ਤੁਸੀਂ ਦਿੱਲੀ ਫਤਿਹ ਕਰਕੇ ਵਾਪਸ ਸ਼ਾਹ ਆਲਮ ਨੂੰ ਦੇ ਦਿੱਤੀ ਹੈ, ਉਹਦਾ ਰੀਜ਼ਨ ਕੀ ਹੈ, ਤੁਸੀਂ ਕਿਉਂ ਦਿੱਤੀ ਹੈ? ਉਹ ਕਹਿਣ ਲੱਗੇ ਅਸੀਂ ਅਸਲ ਵਿੱਚ ਦਿੱਲੀ ਰਾਜ ਕਰਨ ਨਹੀਂ ਆਏ, ਅਸੀਂ ਤਾਂ ਆਪਣੇ ਗੁਰੂ ਪਾਤਸ਼ਾਹਾਂ ਦੇ ਥਾਵਾਂ ਨੂੰ ਨਿਸ਼ਾਨਦੇਹੀ ਕਰਕੇ ਉਹ ਬਣਾਉਣ ਵਾਸਤੇ ਆਏ ਹਾਂ, ਅਤੇ ਸ਼ਾਹ ਆਲਮ ਨੂੰ ਅਸੀਂ ਤਖ਼ਤ ਵਾਪਸ ਸੌਂਪ ਦਿੱਤਾ, ਮਕਸਦ ਸਿਰਫ ਗੁਰੂ ਘਰਾਂ ਦੀ ਨਿਸ਼ਾਨਦੇਹੀ ਕਰਕੇ ਗੁਰੂ ਘਰ ਬਣਾਉਣਾ। ਉਸੇ ਵਕਤ ਉਹ ਬਜ਼ੁਰਗ ਮੁਸਲਮਾਨ ਆਖਦਾ, ਫਿਰ ਮੈਨੂੰ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਕਿੱਥੇ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਸਾਹਿਬ ਕਿੱਥੇ ਸਤਿਗੁਰੂ ਦੇ ਧੜ ਦਾ ਸੰਸਕਾਰ ਹੋਇਆ। ਸਰਦਾਰ ਬਘੇਲ ਸਿੰਘ ਕਹਿੰਦਾ ਅਸਾਂ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦੀ ਤਾਂ ਨਿਸ਼ਾਨਦੇਹੀ ਪ੍ਰਾਪਤ ਹੋ ਗਈ ਹੈ, ਪਰ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਨਿਸ਼ਾਨਦੇਹੀ ਉਸ ਮੁਸਲਮਾਨ ਦੇ ਥਰੂ ਕਿਸ ਤਰੀਕੇ ਨਾਲ ਹੁੰਦੀ ਹੈ? ਉਹ ਆਖਦਾ ਵੀ ਉਹ ਥਾਂ ਤੁਹਾਨੂੰ ਨਹੀਂ ਮਿਲ ਸਕਦੀ, ਮੈਂ ਮੁੰਡਾ ਹਾਂ, ਉੱਥੇ ਤਾਂ ਮਸਜਿਦ ਬਣ ਚੁੱਕੀ ਹੈ। ਸਰਦਾਰ ਬਘੇਲ ਸਿੰਘ ਕਹਿੰਦਾ ਤੇਰੀ ਗੱਲ 'ਤੇ ਕਿਵੇਂ ਭਰੋਸਾ ਕਰ ਲਵਾਂ ਵੀ ਉੱਥੇ ਮਸਜਿਦ ਬਣ ਗਈ ਹੈ? ਉਹ ਮੁਸਲਮਾਨ ਆਖਦਾ ਕਿ ਜੇ ਤੁਸੀਂ ਉਸ ਮਸਜਿਦ ਦੀ ਫਰਸ਼ ਨੂੰ ਪੁਟਵਾ ਲਓ, ਫਰਸ਼ ਦੀ ਧਰਤੀ ਪੁੱਟੀ ਜਾਏਗੀ ਅਤੇ ਥੱਲੇ ਉਹ ਵਾਲੀ ਗਾਗਰ ਜ਼ਰੂਰ ਨਿਕਲੇਗੀ ਜਿਹਦੇ ਵਿੱਚ ਭਾਈ ਲੱਖੀ ਸ਼ਾਹ ਵਣਜਾਰੇ ਨੇ ਸਤਿਗੁਰੂ ਦੇ ਅੰਗੀਠੇ ਨੂੰ ਪਾ ਕੇ ਅਤੇ ਧਰਤੀ 'ਤੇ ਦੱਬ ਦਿੱਤਾ ਸੀ। ਹੁਣ ਮਸਜਿਦ ਤੋੜਨ ਦਾ ਸਵਾਲ ਸੀ, ਸ਼ਾਹ ਆਲਮ ਨੂੰ ਬੁਲਾਇਆ ਗਿਆ। ਇੱਕ ਸਰਦਾਰ ਬਘੇਲ ਸਿੰਘ ਨੇ ਆਪਣੀ ਗੱਲ ਰੱਖੀ, ਕਹਿਣ ਲੱਗਾ ਵੀ ਇਹ ਮੁਸਲਮਾਨ ਆਖਦਾ ਕਿ ਇਹਦੀਆਂ ਜੜ੍ਹਾਂ 'ਚ ਮਸਜਿਦ ਦੀਆਂ 'ਤੇ ਉਹ ਗਾਗਰ ਅਸਥੀਆਂ ਵਾਲੀ ਦੱਬੀ ਹੋਈ ਹੈ, ਜੇ ਤਾਂ ਉਹ ਗਾਗਰ ਨਿਕਲੇਗੀ ਧਰਤੀ ਪੁੱਟਣ ਤੋਂ ਬਾਅਦ ਫਿਰ ਤਾਂ ਇਸ ਮਸਜਿਦ ਨੂੰ ਢਾਹ ਕੇ ਅਸੀਂ ਗੁਰਦੁਆਰਾ ਬਣਾਵਾਂਗੇ, ਜੇ ਨਹੀਂ ਨਿਕਲੀ ਤਾਂ ਵਾਪਸ ਸਿੱਖ ਇਸ ਤੋਂ ਵੀ ਚੰਗੀ ਅਲੀਸ਼ਾਨ ਮਸਜਿਦ ਬਣਾ ਦੇਣਗੇ। ਮਸਜਿਦ ਪੁੱਟੀ ਗਈ, ਥੱਲਿਓਂ ਉਹ ਗਾਗਰ ਨਿਕਲੀ, ਉਸੇ ਗਾਗਰ ਦੀ ਨਿਸ਼ਾਨਦੇਹੀ 'ਤੇ ਸਰਦਾਰ ਬਘੇਲ ਸਿੰਘ ਜੀ ਗੁਰਦੁਆਰਾ ਰਕਾਬਗੰਜ ਸਾਹਿਬ ਬਣਾਉਂਦੇ ਨੇ ਸਨ 1783 ਨੂੰ। ਇਸ ਗੁਰਦੁਆਰੇ ਦੀ ਨਿਸ਼ਾਨਦੇਹੀ ਹੋਈ, ਬਿਲਡਿੰਗ ਬਣ ਕੇ ਤਿਆਰ ਹੋ ਗਈ। ਹੁਣ ਸੱਚ ਪੁੱਛੋ ਤਾਂ ਇਹ ਕੋਈ ਪ੍ਰਾਪਤੀ ਛੋਟੀ ਮੋਟੀ ਨਹੀਂ ਸੀ, ਬਹੁਤ ਵੱਡੀ ਪ੍ਰਾਪਤੀ ਸੀ। ਹੁਣ ਉਸੇ ਪ੍ਰਾਪਤੀ ਨੂੰ, ਵਕਤ 1783 ਦਾ ਸੀ, ਵਕਤ 1911 ਦਾ ਆਇਆ, ਅੰਗਰੇਜ਼ ਗਵਰਨਮੈਂਟ ਆ ਗਈ, ਉਹਨਾਂ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਉਹ ਧਰਤੀ ਜਿੱਥੇ ਪਾਰਲੀਮੈਂਟ ਬਣਾਈ ਉਹ ਆਪਣੇ ਕਬਜ਼ੇ ਵਿੱਚ ਲੈ ਲਈ ਧਰਤੀ, 1 ਰੁਪਈਏ ਦੀ ਲੀਜ਼ 'ਤੇ 100 ਸਾਲ ਲਈ। ਉਹਦੇ ਬਦਲੇ 1911 ਦੇ ਵਿੱਚ ਆ ਦਿੱਲੀ ਦੇ ਬਾਈਪਾਸ ਅਲੀਪੁਰ ਪਿੰਡ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮੈਮੋਰੀਅਲ ਬਣਾਇਆ ਗਿਆ। ਉਹ ਜ਼ਮੀਨ ਉਹਦੇ ਬਦਲੇ ਦਿੱਤੀ ਨਹੀਂ ਗਈ ਸਿੱਖਾਂ ਨੂੰ, ਰੱਖੀ ਆਪਦੇ ਕਬਜ਼ੇ 'ਚ, ਪਰ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ 'ਤੇ
दिल्ली गवर्नमेंट ने 1911 2011 100 साल कंप्लीट होने पर वह मैमोरियल गुरु तेग बहादुर साहब के नाँ पर समाज के सामने लिया गया। वैसे एक गल ये बिल्कुल असं इतने संगतान साझी करनी चाहेंगे कि सिख जे जरनैल सन रोल मॉडल सन जी, क्योंकि जेकर असं धन गुरु गोबिंद सिंह महाराज की गल करते हैं उन्हों का जीवन इतिहास पढ़ते हैं किनिया जंगा उन्होंने लड़िया पर एक भी जंग जी उन्होंने राज नूं वधाउण लई जायदाद नूं जमीन नूं वधाउण दे लई लई इत्थे भी उही गल उही कंसैप्ट इत्थे आ रहा है। ये जिहड़े साडे सिख जरनैल होए ने इन्हां ने लाल किला भावें फतेह कीता है पर उहदे पिछे जिहड़ा मकसद सी ਉਹ ਸੀ ਗੁਰੂ ਸਾਹਿਬ ਜੀ ਦੇ ਇਤਿਹਾਸਿਕ ਥਾਵਾਂ ਨੂੰ ਜਗ ਜ਼ਾਹਿਰ ਕਰਨਾ ਔਰ ਇਹ ਅੱਜ ਸੰਸਾਰ ਭਰ ਦੇ ਸਾਹਮਣੇ ਹਨ। ਦਿੱਲੀ ਦੇ ਇਤਿਹਾਸਿਕ ਗੁਰਦੁਆਰੇ ਜੋ ਅੱਜ ਆਲੀਸ਼ਾਨ ਗੁਰਦੁਆਰੇ ਬਣੇ ਹੋਏ ਨੇ ਜਿੱਥੇ ਰੋਜ਼ ਲੱਖਾਂ ਲੋਕ ਜਿੱਥੇ ਸ਼ਰਨ ਲੈਂਦੇ ਨੇ ਨਤਮਸਤਕ ਹੁੰਦੇ ਨੇ ਲੰਗਰ ਛਕਦੇ ਨੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਨਿਆਮਤਾਂ ਜਿਹੜੀਆਂ ਸੰਗਤਾਂ ਨੂੰ ਉੱਥੋਂ ਮਿਲਦੀਆਂ ਨੇ ਇਹ ਸਾਰੀ ਜਿਹੜੀ ਅਗਰ ਅਸੀਂ ਇਹਦੀ ਕ੍ਰੈਡਿਟ ਦੀ ਗੱਲ ਕਰੀਏ ਤਾਂ ਇਹਨਾਂ ਜਰਨੈਲਾਂ ਨੂੰ ਜਾਂਦਾ ਹੈ ਅਤੇ ਇਹ ਹੈ ਦਿੱਲੀ ਫਤਿਹ ਦਾ ਮਾਣ ਮੱਤਾ ਇਤਿਹਾਸ। ਪਰ ਇਹ ਅਗਰ ਬੱਚਿਆਂ ਦੀ ਕਿਤਾਬਾਂ ਦੇ ਸਿਲੇਬਸ ਦੇ ਵਿੱਚ ਸ਼ਾਮਿਲ ਹੋ ਜਾਵੇ ਬਿਲਕੁਲ ਤਾਂ ਇਹ ਸੋਨੇ ਅਤੇ ਸੁਹਾਗੇ ਵਾਲੀ ਗੱਲ ਹੋਏਗੀ ਔਰ ਅਸੀਂ ਆਸ ਕਰਦੇ ਹਾਂ ਆਪਣੇ ਇਸ ਅਕਾਲ ਚੈਨਲ ਰਾਹੀਂ ਇਸ ਪ੍ਰੋਗਰਾਮ ਰਾਹੀਂ ਇਹ ਮੈਸੇਜ ਜ਼ਰੂਰ ਦਿੰਦੇ ਹਾਂ ਕਿ ਜਿਹੜੀਆਂ ਸੰਗਤਾਂ ਐਜੂਕੇਸ਼ਨ ਦੇ ਨਾਲ ਜੁੜੀਆਂ ਹੋਈਆਂ ਨੇ ਜਿਹੜੇ ਵੀਰ ਜਿਹੜੇ ਆਫਿਸਰ ਨੇ ਉਹ ਇਸ ਪਾਸੇ ਜ਼ਰੂਰ ਕਦਮ ਵਧਾਉਣ ਆਪਣੇ ਇਸ ਮਾਣ ਮੱਤੇ ਇਤਿਹਾਸ ਨੂੰ। ਇਹੋ ਜਿਹੇ ਹੋਰ ਵੀ ਬੜੇ ਸਾਰੇ ਇੰਸੀਡੈਂਟ ਇਤਿਹਾਸ ਜਿਹੜੇ ਨੇ ਸਾਡੇ ਕੋਲ ਪਏ ਨੇ ਜਿਹੜੇ ਆਮ ਸੰਗਤਾਂ ਤੱਕ ਪਹੁੰਚਣੇ ਚਾਹੀਦੇ ਨੇ ਕਿਉਂਕਿ ਜੇਕਰ ਅਸੀਂ ਸਾਰਾ ਗਣੀ ਦੀ ਗੱਲ ਕਰਦੇ ਹਾਂ ਤਾਂ ਉਹ ਪੜ੍ਹਾਇਆ ਜਾਂਦਾ ਹੈ ਯੂਨੈਸਕੋ ਦੇ ਵਿੱਚ ਬਿਲਕੁਲ ਜੀ ਉੱਥੇ ਬੱਚਿਆਂ ਦੀ ਕਿਤਾਬ ਦੇ ਸਿਲੇਬਸ ਦੇ ਵਿੱਚ ਹੈ ਪਰ ਆਪਣੇ ਇਸ ਮੁਲਕ ਦੇ ਅੰਦਰ ਜਿੱਥੇ ਇਹ ਸਾਰੀਆਂ ਘਟਨਾਵਾਂ ਹੋਈਆਂ ਉਹਨਾਂ ਦਾ ਇਤਿਹਾਸ ਕਿਤੇ ਬੱਚਿਆਂ ਦੀ ਕਿਤਾਬਾਂ ਦੇ ਜ਼ਿਕਰ ਦੇ ਵਿੱਚ ਕਿਤੇ ਨਹੀਂ ਹੈ। ਇਹ ਉਮੀਦ ਕਰਦੇ ਹਾਂ ਕਿ ਗੁਰੂ ਸਾਹਿਬ ਕਿਰਪਾ ਕਰਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚਿਆਂ ਦੇ ਸਿਲੇਬਸ ਦਾ ਹਿੱਸਾ ਬਣ ਜਾਏ ਤਾਂ ਜੋ ਆਉਣ ਵਾਲੀ ਪੀੜ੍ਹੀ ਜੋ ਹੈ ਜਨਰੇਸ਼ਨ ਜੋ ਹੈ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਜਾਏ ਉਹਨਾਂ ਦੇ ਅੰਦਰ ਵੱਸ ਜਾਏ। ਇਹ ਸਾਡਾ ਇਹ ਮਾਣ ਮੱਤਾ ਇਤਿਹਾਸ। ਸੰਗਤ ਜੀ ਇਹ ਸੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਗਿਆਨ ਦੀ ਸਾਂਝ ਜਿਸ ਵਿੱਚ ਅਸੀਂ ਗੱਲ ਕੀਤੀ ਦਿੱਲੀ ਫਤਿਹ ਬਾਰੇ। ਦਿੱਲੀ ਫਤਿਹ ਦਿਵਸ ਦੀ ਆਪ ਸਾਰਿਆਂ ਨੂੰ ਵਧਾਈ ਹੋਵੇ। ਇਤਿਹਾਸਿਕ ਤਰੀਕਾਂ ਜਿਹੜੀਆਂ ਨੇ ਉਹ ਅੱਜ ਦੇ ਸੰਦਰਭ ਦੇ ਵਿੱਚ ਭਾਵੇਂ ਕੁਝ ਵੀ ਹੋਣ ਪਰ ਅਸਲ ਜਿਹੜਾ ਦਿੱਲੀ ਫਤਿਹ ਦਾ ਇਤਿਹਾਸ ਹੈ ਉਹ 14 ਮਾਰਚ 1783 ਦਾ ਹੈ। ਆਪ ਸਾਰਿਆਂ ਨੂੰ ਇੱਕ ਵਾਰ ਫਿਰ ਅਕਾਲ ਚੈਨਲ ਦੀ ਸਾਰੀ ਟੀਮ ਵੱਲੋਂ ਦਿੱਲੀ ਫਤਿਹ ਦਿਵਸ ਦੀ ਲੱਖ ਲੱਖ ਵਧਾਈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਅਕਾਲ ਚੈਨਲ। ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਹੋਰ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਤੁਸੀਂ ਦੇਖਦੇ ਰਹੋ ਅਕਾਲ ਚੈਨਲ। ਸਾਨੂੰ ਦਿਓ ਇਜਾਜ਼ਤ। ਕਰੋ ਕਿਰਪਾ ਕਰ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। अकाल चैनल नू सब्सक्राइब करो। नवी वीडियोस दी नोटिफिकेशन दे लई बेल आइकन नू क्लिक करना ना भूलना।